अस्सलाम वालेकुम, की हाल है दोस्तों। मैं थोड़ा वीर जी राणा खालिद मकबूल, भाई राणा उस्मान साहब मेरे नाल खड़ोते हैं। तो असी चहलकदमी कर रहे थे राणा साहब नाल, तो सोचा कि इतने देखा कि वीर हुरी ना पनीरी ला रहे थे मिर्चा की। आ जिहड़ा मौसम जिहड़ा हुण चलता पिया ना, यह बड़ा अजबू जिहा मौसम हैगा, सब्जियां लाण दा भी ते हर शाय लाण दा ही राणा साहब। हाँ बिल्कुल है जी। तो अज की इस वीडियो के असं क्या वीर भरावान ताई इस वीडियो राही असी कोई गलबात जी मिर्चा की पनीरी बारे। शिमला मिर्च की पनीरी भी अजकल पैंदी है, तो असी राणा उस्मान साहब नाल गलबात करते हैं। मेरे नाल खलोते हैं इधर राणा असलम खान वकार साहब, यही इन्हों सारा कुछ पुछण दसणगे। जनाब जी राणा साहब टाइम भी यह जहा ही है तो जोड़ा ना कोई उस्मान साहब जी बड़े यंग जे जिमीदार आ, बड़े थोड़े जे अरसे इन्होंने ना बड़ा वाहवा पेंडा जोड़ा वन कर लिया वा जिमीदारी च, तो बड़ा अच्छा माशाला जोड़ा वन दो चार कनालों तो शुरू किया हुआ माशाला एकड़ा तक जोड़ा ना पहुंची है। इन्हों की फसल भी चंकी आ और बाकी रकबा भी इन्हों का काफ़ी आ। इन्हों कुछ भी नहीं पनीरी इन्होंने लगाई है, एक किस चीज़ की पनीरी है जी? शिमला मिर्च की है। अच्छा शिमला मिर्च की है। इन्हू कितने दिन हो गए? इन अब 18 दिन हो गए जी। 18 दिन हो गए, तो यह कितने दिन तैयार होनी है? 35 दिन तैयार होगी। अच्छा 35 दिन तैयार होगी, तो फिर जो शिफ्ट होएगी उस तो बाद कितने अरसे बाद फल देना शुरू करेगी? फल जी एक है ओरिबल जी। अच्छा वरायटी ओरिबल जी वरायटी है वो जी 65 दिनों बाद जी। 65 दिनों बाद जी फ्रीडम है साढ़े को 85 दिनों बाद। अच्छा 85 दिन। हाँ जी एक सैमिनल जिन्हों का 28-33 खीरे का बीज है उन्होंने वरायटी 75 दिन ची है जी। एक नयाब लगाई है जी वो भी 65 दिन है। यानी कि जी सारे तो जल्दी देने वाली है कोई 100 दिन जो 35 दिन पनीरी 65 दिन दूसरे। हाँ जी हाँ जी 100 दिन जानी कि बीज लाने तो हासिल हो सकती है। बिल्कुल जी। अच्छा ये बीज किस तरह मिलिया थो? बीज जरा ना फ्रीडम किले का बन जाता जी 90,000 का जी। 90,000 का किन्ने पैकेट जो अलग बनते हैं? 50 ग्राम की एक डब्बी है जी। अच्छा 50 ग्राम की एक डब्बी है, तो एक डब्बी जी एक एकड़ ली? नहीं जी तीन डब्बिया लग रही है। 150 ग्राम लग रहा ग्राम। अच्छा 150 ग्राम से कितनी ट्रेया लग जा? 128 खाने वाली ट्रे चंगी रहिंदी आ कि जिहड़ी च 200 वाले आ? ਜਿਹੜੀਆਂ ਨੇ ਸ਼ਿਮਲਾ ਉਹ ਅਸੀਂ 128 ਵਾਲੀ 'ਚ ਪਾਉਂਦੇ ਹਾਂ, ਜਿਹੜੀ ਆ ਹਰੀ ਉਹ 200 ਵਾਲੀ। ਅੱਛਾ 200 ਵਾਲੀ। ਵੈਸੇ ਤਾਂ ਉਹ 36 ਤੋਂ ਲੈ ਕੇ 7200 ਹਰ ਇੱਕ ਦੀ ਉਹ ਜਿਹੜਾ ਬਹੁਤੀਆਂ ਵੱਡੀਆਂ ਪਨੀਰੀਆਂ ਆ ਉਹਦੇ 'ਚ ਪੈਂਦੀਆਂ। ਨਹੀਂ ਇਹਦੇ ਜੇ ਹੁੰਦਾ ਨਾ ਜਿਹੜੀ ਕੰਪੋਸਟ ਆ ਨਾ ਜੀ, ਇਹਦੇ ਵਿੱਚ ਮੈਂ ਹਿਸਾਬ ਜਿਹੜਾ ਲਾਇਆ ਵੀ ਇਹਦੀ ਥੋੜੀ ਜ਼ਿਆਦਾ ਆਉਂਦੀ ਆ, ਜ਼ਿਆਦਾ ਆ ਜਾਂਦੀ ਆ ਜੀ, ਕਿਉਂਕਿ ਉਹਦਾ ਸਾਈਜ਼ ਇੰਨਾ ਹੀ ਹੁੰਦਾ। ਇਹਦੇ ਉਹਦੇ ਵਿੱਚ ਹੀ ਉਹਨੇ 200 ਖਾਨੇ ਬਣਾਏ ਹੁੰਦੇ ਆ। ਉਹ ਅਸਲ ਜਿਸ ਤਰ੍ਹਾਂ ਖਾਨੇ ਵੱਧਦੇ ਜਾਂਦੇ ਨਾ ਉਨੀ ਕੰਪੋਸਟ ਘਟਦੀ ਜਾਂਦੀ ਹੈ, ਉਹਦੇ ਵਿੱਚ ਕੰਪੋਸਟ ਦਾ ਫਾਇਦਾ ਹੋ ਜਾਂਦਾ ਹੈ, ਉਹ ਫਾਇਦਾ ਹੋ ਜਾਂਦਾ। ਉਹ ਬੱਚਾ ਤਾਂ ਕਹਿੰਦਾ ਹੈ ਵੀ ਕਾਫੀ ਮਹਿੰਗੀ ਹੈ ਕੰਪੋਸਟ ਦਾ, ਕਿੰਨੇ ਦਾ ਆਉਂਦਾ ਅੱਜ ਕੱਲ ਥੈਲਾ? ਇਹ ਅੱਗੇ ਤਾਂ ਆ ਰਹੇ ਸੀ 7000 ਦਾ, ਹੁਣ 7500 7200 ਇਹ ਜਿਹੜਾ ਉਹ ਦਿਖਾਉਂਦਾ ਹਾਂ ਕੰਪੋਸਟ ਹੈ ਜੀ। ਅੱਗੇ ਨੂੰ ਅੱਗੇ ਦਿਖਾ ਦੇ ਥੋੜਾ ਜਿਹਾ। ਅੱਛਾ ਇਹ ਕੰਪੋਸਟ ਜਿਹੜਾ ਵਾ ਇਹ ਤੁਸੀਂ ਦੱਸੋ ਕਿ ਇਹ ਕਿੰਨੇ ਥੈਲੇ ਲੱਗ ਜਾਂਦੇ ਆ ਇਸ ਏਕੜ ਦੀ ਪਨੀਰੀ? ਇਹ ਇੱਕ ਏਕੜ ਦੀ ਪਨੀਰੀ 'ਚ ਜੀ 1.5 ਥੈਲਾ ਲੱਗ ਜਾਂਦਾ ਇਹ ਸ਼ਿਮਲਾ ਦੀ 'ਚ। अच्छा किन्ने दा है? 7500 दा, 7200 दा, 7000 दा मुख्तलिफ रेट आ। अच्छा एक एकड़ दे विच जिहड़ा शिमला आ एक किले दे विच ए किन्ने बूटे होने चाहिए? 15000 होने चाहिए। 15000 ते जिहड़ी दूजी आ अपनी हरी मिर्च ओहदे किन्ने होणे? 10 तों 11000 दे। ओहदे 10 तों 11000 होने चाहिए। ते ए तुसीं हुण किन्ने किलियां दी पनीरी जिहड़ी पाई है? मेरे कोल जी शिमला मिर्च दी 5 किलियां दी जी, वैसे 7 किलियां दी पाई हुई है जी। अच्छा ए तुसीं किन्ने लाणे आ? 5 किले जी शिमला दे। ते तुसीं यानी कि ए पनीरी तुसीं अपने वास्ते पाई हुई आ, ये कोई बेचण वाला निजाम नहीं है भी असीं कोई प्रमोशन कर रहे हैं या कोई इधर नूं हो जाए इधरों सही जिहड़ा आऊगा काम। अच्छा ये पानी की लाने सुबह शाम जी? सुबह शाम जी। अच्छा ते 90,000 हो गया बीज का खर्चा, 10,000 हो गया कंपोस्ट का खर्चा, ते ट्रेया दा किन्ना क बनदा वा खर्चा? ट्रेया जी 85 रुपए दी एक ट्रे है जी। हां ते किन्नियां ट्रेया जिहड़ियां वा एक एकड़ च? 75 जी। 75
ਯਾਨੀ ਕਿ 5000 ਦੇ ਪਿਆ ਲੱਗ ਜਾਣੀ 5000 ਦੀ ਪਿਆ ਤੇ ਲੇਬਰ ਕਾਸਟ ਜਿਹੜੀ ਆ ਹਾਂਜੀ 5000 ਲੇਬਰ ਕਾਸਟ 5000 ਲੇਬਰ ਕਾਸਟ ਯਾਨੀ ਕਿ 1,10,000 ਤੋਂ 1,20,000 ਰੁਪਇਆ ਜਿਹੜਾ ਵਾ ਇਹਦਾ ਹੈ ਬਾਕੀ ਆ ਸ਼ੀਟ ਜਿਹੜੀ ਆ ਇਹਨੂੰ ਕੀ ਇਹ ਕਿੰਨੇ ਜਿਸ ਤਰ੍ਹਾਂ ਕਹਿੰਦੇ 80-20-60-40 ਇਹ ਕਿਹੜੀ ਆ ਇਹ ਹੈ ਜੀ 90 ਲੰਬਾਈ ਚੜਾਈ ਜਿਹੜੀ ਆ ਲੰਬਾਈ ਚੜਾਈ 13 ਫੁੱਟ ਆ ਜੀ ਲੰਬਾਈ ਉਹਦੀ 165 ਫੁੱਟ ਆ 165 ਫੁੱਟ ਆ ਤੇ ਇਸ ਦਾ ਕੀ ਰੇਟ ਆ ਜਿਹੜਾ ਵਾ 90% ਵਾਲੀ ਦਾ ਇਹਦਾ ਰੇਟ ਜੀ ਇਹ ਦੂਸਰੀ ਆ ਥੱਲੇ ਵਾਲੀ ਜੀ ਉਹ ਜਾਲੀ ਵਾਲੀ ਜੀ ਹਾਂ ਜਾਲੀ ਵਾਲੀ ਇਹਦਾ ਰੇਟ ਹੈ ਜੀ 15-18 ਹਜ਼ਾਰ ਜੀ 15-18 ਹਜ਼ਾਰ ਅੱਛਾ ਇੱਕ ਗੱਲ ਆ ਮੈਂ ਆ ਪੁੱਛਣੀ ਸੀਗੀ ਮੈਂ ਹੱਥ 'ਚ ਲਈ ਖੜਿਆ ਵਾਹਵਾ ਦੇਰ ਹੋ ਗਈ ਇਹ ਹੁਣ ਜਿਹੜੀ ਕੰਪੋਸਟ ਆ ਇਹ ਸੁੱਕੀ ਹੁੰਦੀ ਆ ਇਹ ਜਦੋਂ ਆਪਾਂ ਟਰੇ ਦੇ ਵਿੱਚ ਪਾਉਂਦੇ ਹਾਂ ਇਹਦਾ ਕੀ ਤਰੀਕਾ ਆ ਵੀ ਇਹਨੂੰ ਪਾਣੀ ਛਾਣੀ ਵੱਤਰ ਪਾਣੀ ਲਾ ਕੇ ਜੀ ਇਹਦੇ 'ਚ ਜਦੋਂ ਨਾ ਪਾਣੀ ਥੋੜ੍ਹਾ ਜਿਹਾ ਨੇੜੇ ਹੋ ਜਾਵੇ ਫਿਰ ਤੂੰ ਆਵਾਜ਼ ਕੱਢਾਂ ਇਹ ਜਦੋਂ ਫੜਦੀਆਂ ਨਾ ਜੀ ਯਾਨੀ ਕਿ ਜਦੋਂ ਪਾਣੀ ਲਗਾਉਣਾ ਅਸੀਂ ਇਹ ਜਦੋਂ ਹੱਲ ਕਰਨਾ ਪਾਣੀ ਦੇ ਵਿੱਚ ਇੰਨਾ ਕੁ ਪਾਣੀ ਲਗਾਉਣਾ ਕਿ ਜਦੋਂ ਇਹਨੂੰ ਬਿਲਕੁਲ ਨਿਚੋੜਿਆ ਜਾਵੇ ਨਾ ਜੀ ਤੇ ਟੁੱਕੇ ਕਤਰਾ ਕਤਰਾ ਇੱਕ ਜੀ ਆ ਸੁਣ ਲਓ ਜੀ ਇਹ ਬੜੇ ਕੰਮ ਦੀ ਗੱਲ ਆ ਜਿਹੜੇ ਵੀ ਭਰਾ ਵੀ ਪਨੀਰੀ ਪਾਉਂਦੇ ਆ ਨਾ ਵੀ ਇਹਨੂੰ ਕਈ ਲੋਕ ਨਾ ਪਾਣੀ ਬਹੁਤਾ ਸਾਰਾ ਲਾ ਦਿੰਦੇ ਆ ਉਹ ਫਿਰ ਨੁਕਸਾਨ ਹੁੰਦਾ ਹਾਰਡ ਹੋ ਜਾਂਦੀ ਆ ਤੇ ਥੋੜਾ ਵੀ ਠੀਕ ਨਹੀਂ ਪੱਤਰ ਹੋਣਾ ਚਾਹੀਦਾ ਵੀ ਇਹਨੂੰ ਜਦੋਂ ਇੰਜ ਕਰਕੇ ਨਚੋੜੀਏ ਨਾ ਤੇ ਇਹਦੇ ਵਿੱਚੋਂ ਟੁੱਕਾ ਟੁੱਕਾ ਪਾਣੀ ਦਾ ਜਿਹੜਾ ਨਾ ਉਹ ਨਿਕਲਣਾ ਚਾਹੀਦਾ ਅਜੇ ਰਾਣਾ ਸਾਹਿਬ ਇਹ ਹੋ ਗਿਆ ਤੁਹਾਡਾ ਪਨੀਰੀ ਦਾ ਖਰਚਾ ਦੱਸਿਆ ਤੁਸੀਂ 1,10,000-20,000 ਰੁਪਈਆ ਸਿਰਫ ਪਨੀਰੀ ਤਿਆਰ ਕਰਦਾ ਉਸ ਤੋਂ ਬਾਅਦ ਜਦੋਂ ਅਸੀਂ ਇਹ ਅੱਗੇ ਖੇਤ ਦੇ ਵਿੱਚ ਲਾਣੀ ਆ ਉਸ ਟਾਈਮ ਇਹਦਾ ਜਿਹੜਾ ਇਹਦੇ ਤਾਂ ਸੋਟੀਆਂ ਵੀ ਚਾਹੀਦੀਆਂ ਛਾਪਰ ਵੀ ਚਾਹੀਦਾ ਉਹ ਛਾਪਰ ਕਿੰਨੀ ਸੋਟੀਆਂ ਜਿਹੜੀਆਂ 1 ਕਿੱਲੇ ਦੇ ਵਿੱਚ ਲੱਗਦੀਆਂ 600 ਸੋਟੀ ਲੱਗਣੀ ਜੀ 1 ਕਿੱਲੇ ਅੱਛਾ ਤੇ 1 ਸੋਟੀ ਕਿੰਨੇ ਦੀ ਅੱਜ ਕੱਲ 1 ਸੋਟੀ ਹੈ 70-80-90 ਰੁਪਏ ਤੱਕ ਦੀ ਜਿਹੜੀ ਖੀਰੇ ਵਾਸਤੇ 90 ਰੁਪਏ ਜੀ ਜਿਹੜੀ ਸ਼ਿਮਲਾ ਵਾਸਤੇ 70 ਅੱਛਾ ਤੇ 40,000 ਦੀ 40,000 ਰੁਪਏ ਦੀ ਸੋਟੀ ਇਹ ਆਉਂਦੀ ਆ ਫਿਰ ਉੱਪਰ ਛਾਪਰ ਜਿਹੜਾ ਵਾ ਛਾਪਰ ਹੈ ਜੀ ਇਹਦਾ ਕਾਲਾ ਨਿਚਲਾ ਔਰ ਉੱਪਰਲਾ ਪਾ ਕੇ 1,00,000-2,000 ਦਾ ਬੰਦਾ ਅੱਛਾ 1,00,000 ਉਹ ਤਕਰੀਬਨ ਜਿਹੜੀ 42,000 ਦੀ ਸੋਟੀਆਂ ਤੇ ਡੋਰ ਡਾਰ ਪਾ ਕੇ 50,000 ਰੁਪਈਆ ਤਕਰੀਬਨ ਇਹਦਾ ਉਹਨਾਂ ਖਰਚਾ ਔਰ ਜੇ 30,000 ਰੁਪਈਆ ਉਹਦੇ 'ਚ ਵੀ ਤਕਰੀਬਨ 25,000 ਰੁਪਈਆ ਮਜ਼ਦੂਰੀ ਆ ਉਹਨਾਂ ਨੂੰ ਬੰਨਣ ਦਾ ਉਹਨੂੰ ਲਾਉਣ ਦਾ ਸਾਰਾ ਯਾਨੀ ਕਿ ਉਹ ਰੁਪਈਆ ਤੁਸੀਂ ਲਾ ਲਓ ਜੀ 1,50,000 ਰੁਪਈਆ ਤੁਸੀਂ ਉਹ ਲਾ ਲਓ ਛਾਪਰ ਦਾ ਤੇ ਉਹ ਮਜ਼ਦੂਰੀ ਦਾ ਤੇ ਸੋਟੀਆਂ ਦਾ ਜਿਹੜਾ ਆ ਉਹ ਲੈਦਾ ਹੈਗਾ ਯਾਨੀ ਕਿ 2,00,000 ਰੁਪਈਏ ਦੇ ਨੇੜੇ ਨਾ ਜੀ 2,00,000 ਰੁਪਈਆ ਉਹ 1,00,000 ਤੇ 20,000-10,000 ਆ ਪਨੀਰੀ ਦਾ ਖਰਚਾ ਪਨੀਰੀ ਦਾ ਖਰਚਾ ਬਾਕੀ ਕੋਈ 20-30,000 ਜ਼ਮੀਨ ਦੀ ਤਿਆਰੀ ਦਾ ਜਿਹੜਾ ਵਾ ਤੇ ਬਾਕੀ ਖਾਦ ਇਹਨੂੰ ਸ਼ੁਰੂ ਚ ਕਿਸ ਤਰ੍ਹਾਂ ਪਾਉਂਦੇ ਆ ਖਾਦ ਜੀ ਅਸੀਂ ਪਾਉਂਦੇ ਆ 2 DAP ਜੀ ਅੱਛਾ ਨਾਲ ਟਾਪਸਨ ਫਲਾਰ ਕਰਦੇ ਆ ਇਮੀਡੀਏਟ ਫਲਾਰ ਕਰਦੇ ਆ ਉਹ ਤਾਂ ਦਵਾਈਆਂ ਆ ਜੀ ਅੱਛਾ ਯਾਨੀ ਕਿ ਪਹਿਲੇ ਜਦੋਂ ਖਾਦ ਪਹਿਲਾ ਪਾਣੀ ਹੈ ਨਾ ਜੀ ਤਕਰੀਬਨ SOP ਮਿਲਾ ਕੇ ਸਾਰਾ ਕੁਝ 45,000 ਤੇ ਪਹਿਲਾ ਪਾਣੀ ਲੱਗਦਾ ਠੀਕ ਆ ਉਹਦੇ ਤੋਂ ਬਾਅਦ ਜੀ ਦੁਬਾਰਾ ਪਾਣੀ ਨੂੰ 6-7 ਦਿਨ ਲੱਗਣਾ ਦੁਬਾਰਾ ਅਸੀਂ ਨਾ ਛਾਪਰ ਦੇ ਅੰਦਰ ਕੋਸ਼ਿਸ਼ ਕਰਦੇ ਪਾਣੀ ਨਾਲ ਲੱਗੇ ਅੱਛਾ ਜਦੋਂ ਤੁਸੀਂ ਇਹਨੂੰ ਸ਼ਿਫਟ ਕਰਨਾ ਵਾ ਹੁਣ ਅੱਜ ਤੋਂ ਤਕਰੀਬਨ ਕੋਈ 15 ਦਿਨ ਬਾਅਦ ਉਦੋਂ ਹੋਣੀਆਂ 25 ਅਕਤੂਬਰ ਦੇ ਨੇੜੇ ਤੇ ਛਾਪਰ ਉਦੋਂ ਹੀ ਪਾ ਦੇਣਾ ਕੁਛ ਦਿਨ ਠਹਿਰ ਕੇ ਪਾਉਣਾ ਅਸੀਂ ਨਵੰਬਰ 'ਚ ਪਾਉਣਾ ਨਵੰਬਰ ਛਾਪਰ ਜੀ ਨਵੰਬਰ 'ਚ ਜਿਸ ਟਾਈਮ ਯਾਨੀ ਕਿ ਠੰਡ ਹੋ ਜਾਂਦੀ ਹੈ ਨਾ ਉਸ ਟਾਈਮ ਛਾਪਰ ਪੈਣਾ ਆ ਇਹ ਬਣ ਗਿਆ ਤਕਰੀਬਨ 3.5 ਲੱਖ ਰੁਪਈਆ ਨਾ ਜੀ ਇਹ ਜਿਸ ਵਕਤ ਪਹਿਲੇ ਹਲੇ ਗੱਡ ਕੇ ਛਾਪਰ ਬਾਹਰ ਨਿਕਲਣਾ ਨਾ ਇਹ ਦੱਸਣ ਦਾ ਮਕਸਦ ਇਹ ਹੈਗਾ ਵੀਰ ਭਰਾਵਾਂ ਨੂੰ ਵੀ 3.5 ਲੱਖ ਰੁਪਈਏ ਦੇ ਵਿੱਚ ਇਹ ਸਰਕਾਰਾਂ ਦੇ ਵੀ ਜ਼ਿਹਨ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਆ ਵੀ 3.5 ਲੱਖ ਰੁਪਈਆ 1 ਕਿੱਲੇ ਦਾ ਖਰਚਾ ਬਣਦਾ ਸ਼ਿਮਲਾ ਮਿਰਚ ਦਾ ਲਾ ਲਓ ਜਾਂ ਦੂਜੀ ਇਹਦੇ ਨਾਲੋਂ ਥੋੜ੍ਹੀ ਜਿਹੀ ਘੱਟ ਲਾ ਲਓ ਕਿਸਾਨ ਮਾਫੀਆ ਜੀ 3.5 ਲੱਖ ਰੁਪਈਆ ਆਪਣੀ ਜੇਬ ਦੇ ਵਿੱਚੋਂ ਖਰਚ ਕਰਕੇ ਨਾ ਤੇ ਫਿਰ ਬਾਈ ਦੇ ਹਲੇ ਸਿਰਫ ਇਹ ਗੱਡੀ ਆ ਉਸ ਤੋਂ ਬਾਅਦ ਜਿਹੜੀ ਇਹਦੇ ਤੇ ਬਿਮਾਰੀਆਂ ਹਮਲਾਵਰ ਹੋਣਗੀਆਂ ਜਾਂ ਇਹਦੇ ਦੂਸਰੀਆਂ ਖਾਦਾਂ ਸਾਰੀਆਂ ਕਰਦੇ ਕਰਾਂਦੇ ਇਹ ਗੱਲ ਬੜੀ ਦੂਰ ਪਹੁੰਚ ਜਾਂਦੀ ਆ ਤੇ ਮੰਡੀਆਂ ਦੇ ਵਿੱਚ ਕਿਸਾਨ ਦੀ ਜਿਹੜੀ ਸੂਰਤ ਹਾਲ ਹੁੰਦੀ ਆ ਨਾ ਉਹ ਇਹਨਾਂ ਦੀ ਕੋਈ ਮਰਜ਼ੀ ਨਹੀਂ ਹੁੰਦੀ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ ਅਗਲੇ ਦੀ ਮਰਜ਼ੀ ਦੇ ਉੱਤੇ ਸੌਦਾ ਵਿਕਦਾ ਹੈ ਜੀ ਜਿਵੇਂ ਕਿਸੇ ਨੇ ਵੇਚਤਾ ਕਿਸੇ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ ਹੈਗਾ ਕਿ ਇਹਨਾਂ ਨੇ ਪਿੱਛੇ 4-5 ਲੱਖ ਰੁਪਈਆ ਖਰਚਾ ਕੀਤਾ ਹੋਇਆ ਜਿੱਦਾਂ ਕਿ ਹੁਣ ਮੈਂ ਅਕਸਰ ਆਹ ਦੇਖਦਾ ਸਾਡੇ ਇੱਥੇ ਤਾਂਦਲਿਆ ਵਾਲਾ ਦਾ ਇੱਕ ਉਹ ਹੈਗੇ ਆ ਅਫਸਰ ਹੈਗੇ ਆ ਉਹ ਦੁਕਾਨਾਂ ਦੇ ਉੱਤੇ ਜਾਂਦੇ ਆ ਰੇਟ ਲਿਸਟਾਂ ਚੈੱਕ ਕਰਦੇ ਆ ਬੜੀ ਚੰਗੀ ਗੱਲ ਹੈਗੀ ਆ ਪਰ ਉਹ ਜਿੱਦਾਂ ਇਹ ਰੇਟ ਲਿਸਟਾਂ ਚੈੱਕ ਕਰਦੇ ਆ ਉਹਨਾਂ ਨੂੰ ਕਿਸਾਨਾਂ ਦੀ ਜਿਹੜੀਆਂ ਇਹਨਾਂ ਦਾ ਵੀ ਪਤਾ ਹੋਣਾ ਚਾਹੀਦਾ ਵੀ ਕਿੰਨਾ ਖਰਚਾ ਮੰਡੀਆਂ ਦੇ ਵਿੱਚ ਜਾ ਕੇ ਗੱਲਾਂ ਮੰਡੀਆਂ ਦੇ ਵਿੱਚ ਜਾ ਕੇ ਉੱਥੇ ਵੀ ਕੋਈ ਰੇਟ ਲਿਸਟਾਂ ਲੱਗੀਆਂ ਹੋਣੀਆਂ ਚਾਹੀਦੀਆਂ ਵੀ ਕਿਸਾਨ ਦੀ ਜਿਹੜੀ ਆਹ ਸਬਜ਼ੀ ਆ ਇਹ 1500 ਤੋਂ ਸ਼ੁਰੂ ਹੋਊਗੀ ਆਹ 1000 ਤੋਂ ਸ਼ੁਰੂ ਹੋਊਗੀ ਇਹਦੇ ਉੱਤੇ ਉਹਦੀ ਕਿਸਮਤ ਆ ਬੋਲੀ ਆ ਕਿਉਂ ਨਿਜ਼ਾਮ ਜੀ ਕਿਉਂ ਜੀ ਰਣ ਸਾਹਿਬ ਬਿਲਕੁਲ ਇਹ ਅਜੀਬ ਜਿਹਾ ਹਿਸਾਬ ਕਿਤਾਬ ਆ
होटल वाले तो कहो ना कहो चाह कि पंजा दी है लस्सी आले को जाओ गिलास किन्ने का सौदा जिमीदार की शह जी है ना लैंड आले ने फैसला करना असीं नहीं चाह का कह सकते भी असीं 40 देने या 25 देने आ जिहड़ी वैरायटी है ना जी फ्रीडम ये साडी हरी दे नाल चलूगी जी अच्छा ओरिबल टाइम नाल खत्म हो जांदी है जी ओदा टाइम थोड़ा आ फ्रीडम बडेची वैरायटी आ लेट तक है अच्छा हुण तुसीं ए तां हो गई थोड़ी शिमला ते इधर दूजे पासे केड़ी हरी भी पई मिले सारी इहनू किन्ने दिन आए हो जी हां जी शिमला लई किन्ने एक बैग ही लेंदे आ जी जिहड़ी शिमला मेरे से जी इहदे वास्ते डेढ़ बैग लेंदे आ अच्छा एक किले दा दो बैग शिमला वास्ते दो बैग इहदे वास्ते एक बैग जी किले लई हां जी किले लई हुण अगर जे तुसीं शिमला मेरे ते 5 किलियां दी पाई आ 10 बैग ले आ 10 बैग ले जी ते ए अगर 5 किलियां दी पांदे आ ते 5 बैग ए 6 ले लेंदे ए 6 ले लेंदे ए किन्ने दा तुसीं दस्से सी बैग ए 7000 तो शुरू हो के 75 अच्छा अगर 7000 दा भी आ 1500 7 होर इहदे जे गल नहीं मैं होर गल करनी आ फिर तुसीं 15,000 ਪਨੀਰੀ ਹੈ ਨਾ ਜੀ ਇਹ ਜਿਹੜੀ ਕੰਪਨੀ ਦੀ ਅਸੀਂ ਲਗਾਉਂਦੇ ਆ ਜੀ ਇਹਦੇ 'ਚ ਹੀ ਤਿਆਰ ਹੁੰਦੀ ਹੈ ਨਹੀਂ ਜੀ ਇਹ ਨਾ ਇਹੀ ਤਾਂ ਇਹ ਫਰਕ ਹੈਗਾ ਜੀ ਗੱਲ ਸੁਣ ਲਓ ਜੀ ਇਹ ਸਾਡਾ ਜੀ ਨਾ ਅਸੀਂ 2-3 ਕੰਪੋਜ਼ਾਂ 'ਚ ਤਿਆਰ ਕਰਕੇ ਦੇਖ ਲਿਆ ਯਾਨੀ ਕਿ ਨਹੀਂ ਕੰਮ ਸੂਟ ਆਉਂਦਾ ਜੀ ਤੁਸੀਂ ਉਹ ਗੱਲ ਉਹ ਪਤਾ ਕੀ ਹੈ ਜੀ ਅਸਲ ਦੇ ਵਿੱਚ ਸਾਡਾ ਜਿਹੜਾ ਜ਼ਿਮੀਦਾਰ ਹੈ ਅਸਲ ਪੁੱਛੋ ਵੀ ਉਹਨੂੰ ਇਹੀ ਨਹੀਂ ਪਤਾ ਹੈਗਾ ਵੀ ਅਸੀਂ ਕੰਪੋਜ਼ ਜਿਹੜੀ ਹੈ ਨਾ ਇਹਨੂੰ ਕਿੱਦਾਂ ਤਿਆਰ ਕਰੀਏ ਜੇ ਉਹਨਾਂ ਨੂੰ ਪਤਾ ਵੀ ਹੈ ਨਾ ਤੇ ਉਹ ਇਸ ਚੱਕਰ 'ਚ ਨਹੀਂ ਪੈਂਦਾ ਵੀ 7000 ਰੁਪਏ ਦਾ ਬੈਗ ਆ ਜਾਂ ਕੀ ਆ ਅਗਰ ਇਹ ਬਿਜ਼ਨਸ ਤੌਰ ਤੇ ਕਰਨ ਨਾ ਜਾਂ ਆਪਣੇ ਵਾਸਤੇ ਵੀ ਕਰਨ ਤੇ ਇਹ ਬਹੁਤ ਚੰਗੀ ਗੱਲ ਹੈ ਲੇਕਿਨ ਇਸ ਪਾਸੇ ਨੂੰ ਧਿਆਨ ਨਹੀਂ ਹੈਗਾ ਮੈਂ ਤਾਂ ਦੱਸਣ ਲੱਗਿਆ ਸੀ ਜੀ ਕਿ ਵੈਸੇ ਅਗਰ ਅਸੀਂ ਇਹ ਲੈਂਦੇ ਆ ਫੈਕਟਰੀ ਰੇਟ ਤੇ ਜੀ ਆ ਜਿਹੜਾ ਰੇਟ ਆ ਨਾ ਜੀ ਸਾਡਾ 7000 ਇਹ ਅਸੀਂ ਡਾਇਰੈਕਟ ਕੰਪਨੀ ਤੋਂ ਮੰਗਾਉਂਦੇ ਆ ਜੀ ਵੈਸੇ ਦੁਕਾਨ ਤੇ 9000 ਦੀ ਸੇਲ 9000 ਦੀ ਠੀਕ ਹੈ ਅੱਛਾ ਮੈਂ ਇੱਕ ਸਵਾਲ ਹੈ ਮੇਰਾ ਕਿ ਇਹ ਤੁਸੀਂ ਕੰਪੋਸਟ ਜੋ ਪਾਉਂਦੇ ਆ ਤੁਸੀਂ ਕਹਿੰਦੇ ਇਹਦੇ ਵਿੱਚ ਇਹ ਤਾਂ ਜ਼ਮੀਨ ਤੇ ਵੀ ਤਿਆਰ ਹੁੰਦੀ ਆ ਜ਼ਮੀਨ ਤੇ ਵੀ ਤਿਆਰ ਹੁੰਦੀ ਆ ਤੁਸੀਂ ਜ਼ਮੀਨ ਤੇ ਕਿਉਂ ਨਹੀਂ ਤਿਆਰ ਕਰਦੇ ਇਹਦਾ ਤਾਂ ਕੋਈ ਫਰਕ ਆ ਅਸੀਂ ਥੋੜਾ ਜਿਹਾ ਪ੍ਰੈਕਟੀਕਲ ਵਾਸਤੇ ਨਾ ਜੀ ਲਗਾਈ ਆ ਜ਼ਮੀਨ ਤੇ ਜੀ ਅੱਛਾ ਫਰਕ ਆ ਜੀ ਹਾਂ ਕੀ ਫਰਕ ਆ ਉਹ ਵੀ ਦੱਸੋ ਦੇਖਣ ਵਾਲੇ ਇਹ ਜਦੋਂ ਅਸੀਂ ਲਗਾਣਾ ਜੀ ਸ਼ਿਫਟ ਕਰਨੀ ਆ ਜ਼ਮੀਨ ਦੇ ਅੰਦਰ ਜੀ ਉਹ ਇੱਕ ਦਫਾ ਜਾ ਕੇ ਜੀ ਉਹ ਮੁਰਝਾਣੀ ਆ ਜੀ ਪਨੀਰੀ ਅੱਛਾ ਯਾਨੀ ਕਿ ਉਹਨੇ 8-10 ਦਿਨ ਲੈਣੇ ਆ ਚੱਲਣ ਦੇ ਜੀ ਇਸ ਦੇ ਕੰਪੋਜ਼ਲ ਦਾ ਇੱਕੋ ਵਾਦਾ ਜੀ ਇਹਦਾ ਇੱਕ ਬੂਟਾ ਵੀ ਮਿਸ ਨਹੀਂ ਹੁੰਦਾ ਜੀ ਇਹਨੇ ਸਾਰੇ ਜਿਹੜਾ ਬੂਟਾ ਲੱਗ ਗਿਆ ਉਹਨੇ ਡਾਇਰੈਕਟ ਸਿੱਧੇ ਅੱਛਾ ਸੁੱਕਣਾ ਨਹੀਂ ਕੋਈ ਮਰਨ ਦਾ ਖਤਰਾ ਨਹੀਂ ਜੀ ਇਹਨੇ ਬਹਾਲ ਹੀ ਹੋਣਾ ਜੀ ਜਿਹੜਾ ਨਾ ਜ਼ਮੀਨੀ ਪਨੀਰੀ ਅਲੈਕਮ ਸਲਾਮ ਉਹਦੇ 'ਚ ਹੈ ਮਸਲਾ ਜੀ ਜ਼ਮੀਨੀ ਪਨੀਰੀ 'ਚ ਬੂਟੇ ਸੁੱਕਦੇ ਵੀ ਹੈ ਮਰਦੇ ਵੀ ਹੈ ਨਹੀਂ ਜ਼ਮੀਨੀ ਉਹ ਠੀਕ ਆ ਤੁਹਾਡੀ ਗੱਲ ਇੱਕ ਵਾਰੀ ਮਰ ਜਾਂਦੇ ਤਾਂ ਹੈ ਲੇਕਿਨ ਕਹਿੰਦੇ ਆ ਵੀ ਜਿਹੜੀ ਫਰੂਟਿੰਗ ਆ ਨਾ ਫਲ ਜਿਹੜਾ ਆ ਉਹ ਰੁਕ ਰੁਕ ਕੇ ਚੱਲਦੀ ਆ ਉਹਨੂੰ ਕਹਿੰਦੇ ਆ ਜ਼ਿਆਦਾ ਲੱਗਦਾ ਆ ਇਹਨੂੰ ਕਹਿੰਦੇ ਆ ਘੱਟ ਲੱਗਦਾ ਨਹੀਂ ਜੀ ਇਹ ਤਾਂ ਸਾਡਾ ਤਜਰਬਾ ਆ ਜੀ ਅਸੀਂ ਹਰ ਸਾਲ ਲਗਾ ਰਹੇ ਆ ਹੁਣ ਜ਼ਮੀਨੀ ਪਿਛਲੀ ਦਫਾ ਮੈਂ ਲੈ ਕੇ ਆਇਆ ਤੇ ਨਹੀਂ ਜੀ ਜਿਹੜੀ ਕੰਪੋਜ਼ ਵਾਲੀ ਆ ਉਹ ਰਲੇ ਨਹੀਂ ਦਿੰਦੀ ਐਂਡ ਤੱਕ ਉਹਦਾ ਰੰਗਤ ਲੈ ਦੇ ਅੱਛਾ ਕੰਪੋਜ਼ ਦਾ ਹਾਲੇ ਕਿ ਜਿਹੜਾ ਪੱਤਿਆਂ ਦਾ ਕੰਪੋਜ਼ ਆ ਨਾ ਜਿਹੜਾ ਸਾਰਿਆਂ ਤੋਂ ਅੱਛਾ ਜਿਹੜਾ ਤੁਸੀਂ ਪੱਤਿਆਂ ਦੇ ਕੰਪੋਜ਼ ਦੀ ਟਰਾਈ ਕਰਕੇ ਦੇਖੀ ਹਾਲੇ ਤੱਕ ਨਹੀਂ ਜੀ ਨਹੀਂ ਉਹ ਪਤਾ ਸਾਡਾ ਉਹ ਇਲਮ ਨਹੀਂ ਨਾ ਹੈ ਜੀ ਪਤਾ ਨਹੀਂ ਹੈ ਇਹ ਤੁਸੀਂ ਇਹਨਾਂ ਨੂੰ ਦੱਸੋ ਨਾ ਜੀ ਬਹਿ ਕੇ ਕਿਸੇ ਟਾਈਮ ਵੀ ਆ ਪੱਤਿਆਂ ਦਾ ਇੰਜ ਕੰਪੋਜ਼ ਬਣਦੀ ਆ ਫਿਰ ਉਸ ਤੋਂ ਬਾਅਦ ਇਹ ਆਪਣਾ ਕਰਨਗੇ ਉਹਦੇ ਚ ਕੋਈ ਮਹੀਨੇ ਚ ਜਿਹੜਾ ਵਾ ਨਾ ਬੜਾ ਅੱਛਾ ਯਾਨੀ ਕਿ ਜਿਹੜਾ ਵਾ ਨਾ ਕੰਪੋਜ਼ ਜਿਹੜਾ ਤਾਂ ਇਹ ਚਲੋ ਜ਼ਿਆਦਾ ਰਿਫਾਈਨ ਆ ਇਹਨੂੰ 2 ਮਹੀਨੇ ਚ ਹੋ ਜਾਏਗਾ ਤਿਆਰ ਇਹਨੂੰ ਆਹਿਸਤਾ ਆਹਿਸਤਾ ਹੁਣ ਦੇਖੋ ਨਾ ਤੁਸੀਂ ਜਦੋਂ ਹਰ ਸ਼ਾਇਦ ਦਾ ਖਰਚਾ ਹੀ ਯਾਨੀ ਕਿ ਜਿਹੜਾ ਵਾ ਨਾ ਵੀ ਇੱਕ ਖਾਦ ਦਾ ਖਰਚਾ ਇਹਦਾ ਕੰਪੋਜ਼ ਦਾ ਖਰਚਾ ਫਿਰ ਇੱਕ ਹੋਰ ਆ ਫਿਰ ਤੁਸੀਂ ਇਹਦੇ ਥੈਲਿਆਂ ਨਾਲ ਪਾ ਸਕਦੇ ਲੇਕਿਨ ਅਗਰ ਜੇ ਤੁਹਾਡੇ ਕੋਲ ਕੰਪੋਜ਼ ਆਪਣਾ ਖੁੱਲਾ ਵਾ ਉਹ ਤੁਹਾਨੂੰ ਫਿਰ ਇਹ ਰੌਲਾ ਨਹੀਂ ਫਿਰ ਤੁਸੀਂ ਉਹ ਭਾਵੇਂ 36 ਖਾਨੇ ਵਾਲੀ ਚ ਲਾਓ ਤੇ ਭਾਵੇਂ ਤੁਸੀਂ 50 ਖਾਨੇ ਵਾਲੀ ਚ ਲਾਓ ਕੰਪੋਜ਼ ਦੇ ਦੋਖ ਚ ਨਾ ਜੀ ਅਸੀਂ ਇਹ 200 ਖਾਨੇ ਵਾਲੇ ਟਰੇ ਲਗਾਉਂਦੇ ਆ ਉਹੀ ਤਾਂ ਕਹਿੰਦਾ ਹਾਲਾਂਕਿ ਖੁਸ਼ਹਾਲ ਜਿਹੜੀ ਪਨੀਰੀ ਹੁੰਦੀ 128 ਖਾਨੇ ਵਾਲੇ ਦੀ ਹੁੰਦੀ ਹੈ ਦੇਖੋ ਜੀ ਇੱਕ ਬੜੀ ਅੱਛੀ ਗੱਲ ਆ ਕਿ ਤੁਸੀਂ ਨਾ ਇਹ ਕਰ ਰਹੇ ਆ
लेकिन आहिस्ता आहिस्ता थोड़ा जहा अगे यानी कि थानू ना आना चाहिए आर्गेनिकल आर्गेनिकल ए एक खाद से स्प्रे वगैरह जी ना यदा घट करो चलो बीज तो फिलहाल यानी कि जे हाले बीजों के तो उन्ना काम नहीं है कि साढ़े को इस तरह के बीज हो चलो बीज हैबिट चल रहे हैं वो चलते रहन लेकिन कम अज कम ये दो तीन शेवं जड़िया ना कंपोस्ट थोड़े को अपनी होनी चाहिए आ खाद जी है ना वो थानू यानी कि जोड़ा वा ना डी ए पी यूरिया डी ए पी यूरिया तो जी है ना जान छड़ी चाहिए आ ते चलो ज्यादा नहीं हाँ, हर जिमीदार जेड़ा ना जी कोई दो कनाला दवाड़े कोई दो कनाला दवाड़ा सब्जियां कोई खान वास्ते घर वास्ते जेड़ी कणक हैगी आ ए ऑर्गेनिक ते आना चाहिदा असी इधर नु आवांगे ना फिर ही साडी किसानां दी जेड़ी आ बचत आ साडा कैमरामैन कह रहा भी लाइट जेड़ी आ ना जी ओ डिम हो गई आ डे लाइट हो गया जी काम ते इस वास्ते सानू दिओ जी इजाजत बड़ी मेहरबानी वीरां भरावां दी ते जेड़े साडी इस वीडियो दे नाल जुड़े आ असी उहनां दा बहुत धन्नवाद ते बहुत शुक्रिया अदा करदे आ जी लव यू हो गया जी सारे वीरां नू रब रख रब रख।